हाँ जी सताल जी सारे तो लो जी स्वागत है अभी अपने एक नवे ब्लॉग के फिलहाल ब्लॉग की शुरुआत होंगी अपनी सवेरे 8 बजे तो फिलहाल देखो मैं अजे कपड़े भी नहीं चुके इतें ही पिया सीगा ते एमी मैं जिहड़ी है एडिटिंग शुरू करती सी अपनी अज वाली वीडियो की तो एडिटिंग जस्ट हूँ अजे कंप्लीट हुई है हूँ अजे जस्ट सेव हुई है वीडियो मैं क्या चलो मैं हूँ अजे ब्लॉग शुरू कर लेना वा तो इस करके ब्लॉग भी मैं DSLR तो शुरू किया क्योंकि एडिटिंग मैं कर रहा सीगा अपने फोन तो पहला तो मैं वीडियो अपलोड करदा आ जी उस तो बाद अपने ब्लॉग वाले चैनल वास्ते भाजे ब्लॉग भी एडिट करना कल आला तो उस तो इलावा एक दो थंबनेल भी खिंचने वाले पे ने वो भी मैं हुणे को थंबनेल खिंचदा उस तो पहला मैं वीडियो अपलोड करनी ला देना वा तो एक काम हुंदा उस तो बाद फिर वेने अज की करना है क्योंकि लाइट तो आ गई है रात की तो मे बी अज प्रिंटर चलावांगे आपां तो कोई अगे नवा कुछ शुरू करांगे ठीक है जी। बाकी चलो जो भी होगा तुहानू अज वाले ब्लॉग च पता लग जूगा ठीक है जी। मैं वीडियो अपलोड करता फस्ट एक बारी उस तो बाद सैकेंड वीडियो भी एडिट करनी है अजे तो उस तो बाद फिर मैं तुहानू मिलदा वा ठीक तो लो जी आ गए आपां वापस तो फिलहाल टाइम हो गया 4 बज गया तो अज एक सवेर की बहुत वड्डी कलोल हुई है तुहानू दस दें की होया कि सवेरे लाइट तो हैगी सी जिदा सवेरे लाइट ठीक करती सी उन्होंने पहला नेरी करके लाइट अजे खराब हो गई सी ठीक करती सवेरे लाइट आई एसी वधिया चलिया रात भी चलता रहा तो सवेरे 9 के 10 बजे ना लाइट तुर गई तो हुण 4 बज गया यानी कि तकरीबन 6 घंटे हो गया मैं लाइट डिकन दिया मैं क्या लाइट आऊगी प्रिंटर शुरू करांगे कंप्यूटर शुरू कराए क्योंकि काम काफ़ी सके तो मैं क्या हो सकता पिछे फिर कोई खराबी हो गई है इस करके लाइट नहीं आ रही तो हूँ मैं बाहर निकलिया सी हूँ मैं चैक किया क्योंकि एडिटिंग भी करनी सी अजे ब्लॉग भी अपलोड करना ही वो सारा कर कुर के फ्री होया मैं तो हूँ मैं चैक किया कि सिर्फ अपने घर ही लाइट है नहीं गई ठीक है चाचे दे भी लाइट हैगी है तो पर मिटाणिया तो हैगी है लाइट तो फिर मैं सोचा भी कोई दिक्कत है अपनी लाइट की तो जो मैं निकलिया बाहर मैं चैक कर दें अपनी वायरिंग की प्रॉब्लम आई है तो उस तो बाद आ होया जे मैं विखाना आ वेखो आ थां इन्ना इन्ना गिला है ठीक है गिला होण करके आ सड़ गई इतों तार ते मैं सवेर का इतने बैठा लाइट डीकन ने मैं लाइट हुणे आउंदी लाइट हुणे आउंदी है तो हुण जाके पता लगा जे हुण वी बाहर ना निकलता वेखदा लाइट तो रात तक एवं मेहंदे रहना है भी लाइट ही नहीं आई की चक्कर है कुछ इदा ही ना जी तार है बार वो मेन तार वो ही है पावर वाली हुण एसी भी लग गया तो लोड बहुत ज़्यादा आ जाता उस तार के उत्ते तो इस करके तार भी चेंज करनी सी देखो फिलहाल केबल लियांदी हुई है अज इहनू 5-6 दिन हो गया लिया के रखी नूं तो लाई कौन नहीं गई ना ही टाइम ही सीगा तो चली जाता ही सरन दिया हैगा पर हुण इहनू बदलना ही पैना फिर मैं सोचा जोड़ नहीं लाउंदे सीधा इहनू चेंज ही करदे आं तार आपां तो फिलहाल पहला काम नबेड़ांगे तार तूर चेंज करदे आं फिर वेखने जे लाइट आ गई फिर आप प्रिंटर चालू करना तो वीडियो शूट करनी शुरू करनी है क्योंकि सवेर तो और कोई काम नहीं किया मैं बस एडिटिंग की है तो उस तो बाद पबजी खेडी थोड़ा चिर तो अपने मैसेज मूसेज तो कमेंट वगैरह पढ़े ने उस तो इलावा होर कोई काम नहीं किया कोई भी हूँ प्रिंटर चलाने काम शुरू करते हैं तो नाले लाइट आजूगी फिर ठीक है पहला तार बदल दें इन्हें मिला अद्धा घंटा लग जाना सारी वायरिंग चेंज करनी है छत के उत्तों की जाके तो बाकी चलो करते हैं चेंज इनू Thank you.
2000 years later. ਬਹੁਤ ਗਰਮੀ ਸੀ ਬਾਲ, ਬਹੁਤ ਗਰਮੀ, ਬਹੁਤ ਮਤਲਬ ਬਹੁਤ ਜ਼ਿਆਦਾ ਗਰਮੀ ਸੀ। ਅਤੇ ਲਓ ਜੀ, ਲਾਤੀ ਵਾਇਰਿੰਗ ਵੂਰਿੰਗ ਬਦਲਤੀ ਹੈ, ਹੁਣ ਕੋਈ ਝੰਝਟ ਨਹੀਂ ਗਾ, ਨਵੀਂ ਕੇਬਲ ਹੈ, ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਲੋਡ। ਏਸੀ ਵੀ ਚੱਲ ਪਿਆ, ਲਾਈਟਾਂ ਵੀ ਜਗ ਪਈਆਂ ਸਾਰੀਆਂ। ਬਸ ਹੁਣ ਮੈਂ ਪ੍ਰਿੰਟਰ ਸ਼ੁਰੂ ਕਰਦਾ ਵਾਂ ਅਤੇ DSLR ਸੈੱਟ ਕਰਦਾ ਵਾਂ, ਠੀਕ ਹੈ, ਟਾਈਮ ਲੈਪਸ ਵਾਸਤੇ। ਅਤੇ ਬਾਕੀ ਆ ਜਾਣਗੀਆਂ ਵੀਡੀਓਜ਼ ਇਹਦੀਆਂ ਬਹੁਤ ਜਲਦੀ। ਫਿਲਹਾਲ ਹੁਣ ਇੱਕ ਵਾਰੀ ਪ੍ਰਿੰਟਰ ਚਲਾਉਣਾ, ਮੇ ਬੀ ਅੱਜ ਸਾਰੀ ਰਾਤ ਪ੍ਰਿੰਟਰ ਚਲਾਉਣਾ ਪਊਗਾ, ਕਿਉਂਕਿ ਅੱਜ ਕੰਪਲੀਟ ਕਰਨਾ ਹੈ ਕੰਮ, ਵੀ ਅੱਜ ਇਹ ਕੰਪਲੀਟ ਹੋਊਗਾ ਅਤੇ ਫਿਰ ਜਾ ਕੇ ਅੱਗੇ ਕੰਪਿਊਟਰ ਕਿਰਾਇਆ ਕੰਟੀਨਿਊ ਹੋਣਾ, ਠੀਕ ਹੈ। ਅਤੇ ਮੈਂ ਟਰਾਈ ਕਰਦਾ, ਹੁਣ ਤੋਂ ਹੀ ਲੱਗਾ ਵਾਂ, ਪਰ ਦਿੱਕਤ ਆ, ਹੁਣ ਪੱਠੇ ਕੁਤਰਨੇ ਆ, ਜੇ ਪੱਠੇ ਪਾਉਣ ਦਾ ਟਾਈਮ ਹੋ ਗਿਆ ਅਤੇ ਡੈਡੀ ਘਰੇ ਕੋਈ ਨਹੀਂ ਗਾ, ਇਸ ਕਰਕੇ ਮੈਨੂੰ ਵੀ ਪਾਉਣੇ ਪੈਣੇ ਆ। ਅਤੇ ਲਾਲ ਪਾ ਕੇ ਉਹਨਾਂ ਪੱਠੇ, ਅਤੇ ਫਿਰ ਆ ਕੇ ਪ੍ਰਿੰਟਰ ਚਲਾਵਾਂਗੇ, ਕਿਉਂਕਿ ਪ੍ਰਿੰਟਰ ਇਹ ਤਾਂ ਹੈਂਡੀ ਬਟਨ ਨੱਪ ਕੇ ਤੁਰ ਜਾਣਾ ਆਪਾਂ, ਅਤੇ ਬੈੱਡ ਲੈਵਲਿੰਗ ਵੇਖਣੀ ਪੈਣੀ, ਫਿਰ DSLR ਸੈੱਟ ਕਰਨਾ ਪੈਣਾ, ਸਾਰਾ ਕੁਝ ਸੈੱਟ ਕਰਨਾ ਪੈਣਾ, ਅਤੇ ਉਹਦੇ ਟਾਈਮ ਕਾਫੀ ਲੱਗ ਜਾਣਾ, ਪੱਠੇ ਹੁਣ ਲੇਟ ਹੋ ਜਾਣਾ, ਇਸ ਕਰਕੇ ਪਹਿਲਾਂ ਆਪਾਂ ਪੱਠੇ ਪਾ ਕੇ ਆਉਂਦੇ ਹਾਂ ਥੱਲੇ, ਅਤੇ ਫਿਰ ਆ ਕੇ ਆਪਾਂ ਸ਼ੁਰੂ ਕਰਦੇ ਹਾਂ ਪ੍ਰਿੰਟਰ ਆਪਣਾ। ਅਤੇ ਨਾਲ ਇੱਕ ਦੋ ਕੈਮਰੇ ਦੀਆਂ ਸੈਟਿੰਗਸ ਵੀ ਮੈਂ ਚੈੱਕ ਕਰਨੀਆਂ, ਉਹ ਵੀ ਮੈਂ ਚੈੱਕ ਕਰ ਲਵਾਂਗਾ, ਅਤੇ ਫਿਰ ਆ ਕੇ ਪ੍ਰਿੰਟਰ ਚਲਾਉਂਦੇ ਹਾਂ, ਠੀਕ ਹੈ ਜੀ। ਅਤੇ ਮੈਂ ਪਾ ਕੇ ਉਹਨਾਂ ਪੱਠੇ ਯੂੰ ਪੱਠੇ ਪਾ ਕੇ ਮਿਲਦਾ ਵਾਂ ਤੁਹਾਨੂੰ। ਇੰਟਰੋ ਤਾਂ ਹੁੰਦੀਆਂ ਸਾਰਾ ਆਪਾਂ ਹੁਣ ਇੰਟਰੋਡਕਸ਼ਨ ਲੈ ਲਓ ਤੁਸੀਂ, ਇੱਕ ਹੋਰ ਅੱਜ ਨਾਲ ਭੁੱਖ ਲੱਗੀ ਸਾਰੀਆਂ ਨੂੰ, ਅਤੇ ਇਹਨਾਂ ਨੂੰ ਪਾਉਂਦੇ ਹਾਂ ਪੱਠੇ ਆਪਾਂ ਛੇਤੀ ਛੇਤੀ, ਫਿਰ ਚੱਲਾਂਗੇ ਏਸੀ ਦੇ ਵਿੱਚ, ਇੱਥੇ ਬਹੁਤ ਗਰਮੀ ਹੈ। ਫਿਲਹਾਲ ਅਜੇ ਡੰਗਰਾਂ ਵਾਸਤੇ ਇੰਨੀ ਗਰਮੀ ਜ਼ਿਆਦਾ ਨਹੀਂ ਗੀ, ਇਸ ਕਰਕੇ ਕੂਲਰ ਵਗੈਰਾ ਨਹੀਂ ਲਾਇਆ, ਵੈਸੇ ਤਾਂ ਉੱਤੇ ਛੱਤ ਵਾਲਾ ਪੱਖਾ ਵੀ ਹੈਗਾ, ਇੱਥੇ ਵੀ ਲਾ ਦਈਦਾ, ਕੂਲਰ ਵੀ ਲਾ ਦਈਦਾ, ਗਰਮੀ ਵੱਲੋਂ ਕੋਈ ਕਮੀ ਨਹੀਂ ਛੱਡੀ ਤੀ। ਨਾਲ ਪੱਠੇ ਕੁਤਰੇ ਪੈਣੇ, ਚਲੋ ਸ਼ੁਕਰ ਹੈ, ਅਤੇ ਪੱਠੇ ਪਾਉਣਾ ਮੈਂ ਛੇਤੀ ਛੇਤੀ, ਫਿਰ ਆਪਾਂ ਚੱਲਦੇ ਹਾਂ ਉੱਤੇ। ਦੇਖੋ ਇਹ ਕਰਦੀ ਜੇ ਨਖਰੇ ਪੱਠੇ ਖਾਣ 'ਚ, ਨਖਰਿਆਂ ਨੇ ਪੱਟੀ ਹੈ, ਹਾਂ ਖਾ ਲਾ ਜੀ, ਇੰਨੀ ਚੱਲੂਗੀ ਤੂੜੀ, ਤੇ ਕਹਿੰਦੀਆਂ ਤੂੜੀ ਘੱਟ ਪਾਓ, ਹਰਿਆ ਸਾਰਾ ਪਾਓ। ਲਓ ਜੀ, ਪੱਠਿਆਂ ਵਾਲਾ ਕੰਮ ਦਿੱਤਾ ਨਿਬੇੜ ਆਪਾਂ, ਹੁਣ ਆਪਾਂ ਧੋ ਲੈਂਦੇ ਹਾਂ ਹੱਥ ਹੁੱਥ, ਪਰ ਲਾਈਟ ਹੈ ਨਹੀਂ ਗਾ, ਵੇਖੋ ਪਰਸੋਂ ਦੀ ਲਾਈਟ ਗਈ ਹੋਈ ਹੈ, ਡਿੱਗੀਆਂ ਖਾਲੀ ਨੇ ਹੁਣ, ਅਤੇ ਜੇ ਅੱਜ ਵੀ ਰਾਤ ਨਾ ਆਈ ਤਾਂ ਸਵੇਰੇ ਡੰਗਰਾਂ ਨੂੰ ਪਿਆਉਣ ਜੋਗਾ ਪਾਣੀ ਵੀ ਨਹੀਂ ਹੋਣਾ, ਫਿਰ ਕੋਈ ਜੁਗਾੜ ਕਰਨਾ ਪੈਣਾ, ਪਰ ਉਮੀਦ ਹੈ ਵੀ ਰਾਤ ਤੱਕ ਲਾਈਟ ਆ ਜਾਊਗੀ। ਅਤੇ ਫਿਲਹਾਲ ਮੈਂ ਘਰੋਂ ਧੋਣਾ ਹੱਥ, ਫਿਰ ਚੱਲਦੇ ਹਾਂ ਆਪਾਂ। ਥੱਲੜਾ ਕੰਮ ਨਿਬੇੜਾ ਹੈ ਆਪਾਂ, ਪੱਠੇ ਪੁੱਠੇ ਪਾ ਕੇ, ਅਤੇ ਹੁਣ ਆ ਵੇਖੋ ਮੈਂ ਕੈਮਰਾ ਸੈੱਟ ਕਰ ਲਿਆ ਟਾਈਮ ਲੈਪਸ ਵਾਸਤੇ, ਅਤੇ ਪਲੱਸ ਮੈਂ ਆਪਣਾ ਪ੍ਰਿੰਟਰ ਵੀ ਚਲਾਤਾ, ਜਦੋਂ ਪ੍ਰਿੰਟਰ ਚਲਾਇਆ ਨਾਲ ਦੀ ਨਾਲ ਮੈਂ AC ਵੀ ਥੋੜ੍ਹਾ ਜਿਹਾ ਤੇਜ਼ ਕਰਤਾ, ਕਿਉਂਕਿ ਇਹ ਪ੍ਰਿੰਟਰ ਦੀ ਹੀਟ ਬਹੁਤ ਹੋਣੀ ਹੈ। ਅਤੇ ਫਿਲਹਾਲ ਹੁਣ ਪ੍ਰਿੰਟਰ 'ਤੇ ਮੈਂ ਫਾਈਲ 'ਤੇ ਪਾ ਤੀਏ, ਅਤੇ ਸ਼ੁਰੂ ਕਰਦਾ ਹੁਣੇ ਕੁ, ਅਤੇ ਫਿਰ ਮੈਂ ਟਾਈਮ ਲੈਪਸ ਵੇਖਾਂਗਾ। ਅਤੇ ਇਹਦੇ ਵਿੱਚ ਥੋੜ੍ਹੀ ਪ੍ਰੋਬਲਮ ਹੈ, ਪਤਾ ਨਹੀਂ ਕੀ ਚੱਕਰ, ਟਾਈਮ ਲੈਪਸ ਦੇ ਵਿੱਚ ਨਾ ਕੈਮਰਾ ਆਟੋ ਫੋਕਸ ਨਹੀਂ ਕਰ ਰਿਹਾ, ਜਾਂ ਹੋ ਸਕਦਾ ਆਟੋ ਫੋਕਸ ਕਰਦਾ ਹੀ ਨਾ ਹੋਵੇ, ਮੈਨੂੰ ਮੈਨੂਅਲੀ ਫੋਕਸ ਕਰਨਾ ਪੈਂਦੇ ਆ। ਅਤੇ ਬਾਕੀ ਟਾਈਮ ਲੈਪਸ ਬਣਾਉਣਾ ਮੈਂ, ਫਿਰ ਤੁਹਾਨੂੰ ਪਤਾ ਲੱਗ ਜੂ ਦੂਸਰੇ ਵੀਡੀਓਸ 'ਚ ਕਿ ਕਿੱਦਾਂ ਦੀ ਟਾਈਮ ਲੈਪਸ ਬਣਦੀ ਹੈ, ਠੀਕ ਹੈ। ਇੱਕ ਵਾਰੀ ਮੈਂ ਆਹ ਸਾਰਾ ਸੈੱਟ ਕਰ ਲਾਂ, ਵੀ ਕੈਮਰਾ ਸੈੱਟ ਕਰਕੇ ਅਤੇ ਆਪਣਾ ਪ੍ਰਿੰਟਰ ਚੱਲਣ ਲੱਗ ਪਏ, ਫਿਰ ਤੁਹਾਨੂੰ ਮੈਂ ਦੱਸਦਾ ਕੀ ਚੀਜ਼ ਪ੍ਰਿੰਟ ਕਰਨੇ ਆ ਅਤੇ ਕਿਹੜੀ ਵੀਡੀਓ ਆਉਣੀ ਅੱਗੇ ਹੁਣ ਆਪਣੀ। ਅਤੇ ਇਹ ਮੈਂ ਨਿਬੇੜਦਾ ਹੁਣ ਇੱਕ ਵਾਰੀ, ਠੀਕ ਹੈ। ਮੈਂ ਫਿਲਹਾਲ ਵਲੌਗ ਇੱਥੇ ਰੋਕਦਾ, ਇੱਧਰ ਥੋੜ੍ਹਾ ਜਿਹਾ ਧਿਆਨ ਦੇ ਲਾਂ, ਨਹੀਂ ਤਾਂ ਐਵੇਂ ਖਰਾਬ ਹੋ ਜੂਗਾ, ਅੱਧਾ ਘੰਟਾ ਐਵੇਂ ਖਰਾਬ ਹੋ ਜੂਗਾ ਜੇ ਉੱਤੇ ਥੱਲੇ ਹੋ ਗਈ ਲੇਅਰ ਮਾੜੀ ਮੋਟੀ। ਅਤੇ ਮੈਂ ਮਿਲਦਾ ਤੁਹਾਨੂੰ ਹੁਣੇ। ਸ਼ੁਰੂ ਤਾਂ ਕਰਤਾ ਮੈਂ ਕੰਮ, ਵੇਖੋ ਇੱਥੇ ਕੈਮਰਾ ਸੈੱਟ ਕਰਤਾ, ਉੱਧਰੋਂ ਪ੍ਰਿੰਟਰ ਚੱਲਣ ਦਿਆ। ਇੱਕ ਨਾਲੇ ਛੋਟੀ ਜਿਹੀ ਵੀਡੀਓ ਰਿਕਾਰਡ ਕਰਨੀ ਹੈ ਪ੍ਰੀ ਟਰੈਕਟਰ ਦੀ ਹੋਈ, ਆਪਣੇ ਵੱਡੇ ਚੈਨਲ ਵਾਸਤੇ, ਅਤੇ ਤਕਰੀਬਨ 3 ਜਾਂ 4 ਮਿੰਟ ਦੀ ਸ਼ੂਟ ਕਰਾਂਗੇ ਵੀਡੀਓ, ਅਤੇ ਉਹ ਵੀ ਮੈਂ ਵੇਹਨਾ ਵਾਂ ਬਾਹਰ ਚੱਲ ਕੇ, ਹੁਣੇ ਸ਼ੂਟ ਕਰਦਾ ਵਾਂ, ਕਿ ਵੀਡੀਓ ਆਪਾਂ ਸ਼ੂਟ ਕਰਾਂਗੇ ਆਪਣੇ ਫੋਨ ਤੋਂ ਹੀ, ਅਤੇ ਵਲੌਗ ਆਪਾਂ ਇੱਕ ਵਾਰੀ ਉੱਥੇ ਬੰਦ ਕਰ ਦਿੰਦੇ ਹਾਂ, ਤਾਂ ਕਿ ਆਪਾਂ ਉਹ ਵੀਡੀਓ ਸ਼ੂਟ ਕਰ ਸਕੀਏ। ਉਹ ਵੀਡੀਓ ਸ਼ੂਟ ਕਰਨ ਤੋਂ ਬਾਅਦ ਫਿਰ ਮੈਂ ਤੁਹਾਨੂੰ ਮਿਲਦਾ।
ਤੇ ਲਓ ਜੀ ਫਿਲਹਾਲ ਆਪਾਂ ਰੇਡੀਆਂ ਆਪਣੀ ਵੀਡੀਓ ਰਿਕਾਰਡ ਕਰਨ ਵਾਸਤੇ ਗਿੰਬਲ ਮੈਂ ਸਟਾਰਟ ਕਰ ਲਿਆ ਅੱਜ ਕਾਫੀ ਟਾਈਮ ਬਾਅਦ ਗਿੰਬਲ ਯੂਜ਼ ਕਰਦੇ ਪਏ ਹਾਂ ਆਪਾਂ ਕਿਉਂਕਿ ਅੱਗੇ ਤੇ ਆਪਾਂ ਕੈਮਰੇ ਤੋਂ ਸ਼ੂਟ ਕਰ ਲਈ ਦੀ ਹੈ ਅੱਜ ਆਪਾਂ ਯੂਜ਼ ਕਰਦੇ ਪਏ ਹਾਂ ਗਿੰਬਲ ਠੀਕ ਹੈ ਜੀ ਤੇ ਬਸ ਸਮਾਨ ਸਾਰਾ ਬਾਹਰ ਤੁਰ ਗਿਆ ਤੇ ਆਪਾਂ ਵੀ ਚੱਲਦੇ ਹਾਂ ਬਾਹਰ A few moments later. ਲਓ ਜੀ ਫਿਲਹਾਲ ਸ਼ੂਟ ਤੇ ਕੀਤੀ ਵੀਡੀਓ ਪਰਸਨਲੀ ਦੱਸਾਂ ਤੇ ਕੋਈ ਜ਼ਿਆਦਾ ਵਧੀਆ ਨਹੀਂ ਝੰਡੇ ਨਹੀਂ ਗੱਡੇ ਪਰ ਫਿਰ ਵੀ ਸ਼ੂਟ ਕਰਨੀ ਸੀਗੀ ਕਰਨੀ ਪਈ ਤੇ ਮੈਂ ਟਰਾਈ ਕਰਾਂਗਾ ਕਿ ਐਡੀਟਿੰਗ 'ਚ ਕਾਫੀ ਵਧੀਆ ਕਰਾਂ ਬਾਕੀ ਸਵੇਰੇ ਤੁਹਾਨੂੰ ਪਤਾ ਲੱਗ ਜੂਗਾ ਤਾਂ ਇੱਕ ਹੋਰ ਛੋਟਾ ਇਹ ਕੰਮ ਹੈ ਆਪਣੇ ਨਾ ਅਰਜੁਨ ਦੀ ਪਿਛਲੀ ਲਾਈਟ ਟੁੱਟ ਗਈ ਸੀਗੀ ਪਹਿਲਾਂ ਤੋਂ ਹੀ ਟੁੱਟੀ ਹੋਈ ਹੈ ਪੱਤੀ ਤੇ ਉਹ ਬਸ ਇੱਕ ਪੱਤੀ ਵੈਲਡਿੰਗ ਕਰਨੀ ਹੈ ਤਾਂ ਮੈਂ ਬਾਹਰ ਮਸ਼ੀਨ ਵੀ ਚਲਾ ਦੀ ਵੈਲਡਿੰਗ ਵਾਲੀ ਆਹ ਲਾਈਟ ਹੈ ਜੀ ਆਪਣੇ ਅਰਜਨ ਦੀ ਤੇ ਇਹ ਲਾਉਣੀ ਹੈ ਕੋਲ ਨਾ ਪੱਤੀ ਟੁੱਟ ਗਈ ਸੀਗੀ ਤੇ ਬਸ ਇਹ ਪੱਤੀ ਵੈਲਡ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਣੇ ਟਰੈਕਟਰ ਤੇ ਫਿੱਟ ਕਰ ਦਾਂਗੇ ਇਹ ਮੈਂ ਚਲਾ ਕੇ ਵੇਖੀ ਸੀ ਟਰੈਕਟਰ ਤੇ ਲਾ ਕੇ ਤੇ ਲਾਈਟ ਤੇ ਬਿਲਕੁਲ ਸਹੀ ਹੈ ਬਸ ਆਹ ਪੱਤੀ ਟੁੱਟ ਗਈ ਸੀ ਟਰੈਕਟਰ ਤੇ ਕਸੀਚਾ ਨਹੀਂ ਦਈ ਆਹ ਮੈਂ ਵੈਲਡਿੰਗ ਕਰ ਲੈਣਾ ਹੁਣੇ ਮਸ਼ੀਨ ਚਲਾਉਂਦਾ ਮੈਂ ਤੇ ਇਹ ਵੈਲਡ ਕਰਕੇ ਇਹਨੂੰ ਕੱਸਾਂਗੇ ਗੋਪੀ ਚਲਾਈ ਯਾਰ ਮਸ਼ੀਨ ਵੈਲਡਿੰਗ ਵਾਲੀ ਤੇ ਗੋਪੀ ਨੂੰ ਕਹਤਾ ਮੈਂ ਉਹ ਚਲਾ ਦਿੰਦਾ ਵੈਲਡਿੰਗ ਵਾਲੀ ਮਸ਼ੀਨ ਹੁਣ ਚਿਰ ਨੂੰ ਤਿਆਰ ਹੋ ਜੂਗੀ ਬਸ ਦੋ ਹੀ ਟੁੱਚ ਜੇ ਲਾਉਣੇ ਆ ਵਾਸ਼ਲ ਜੀ ਵੈਲਡ ਕਰਨੀ ਉਹਦੇ ਨਾਲ ਉਹ ਕਰ ਲੈਣਾ ਹੁਣੇ ਤੇ ਉਸ ਦੇ ਨਾਲ ਟਾਈਮ ਲੈਪਸ ਵੀ ਵੇਖ ਲੈਣਾ ਮੈਂ ਤੇ ਨੈਕਸਟ ਪ੍ਰੋਜੈਕਟ ਆ ਉਹ ਵੀ ਮੈਂ ਲਾ ਦੇਣਾ ਪ੍ਰਿੰਟਰ ਤੇ ਅੱਜ ਮੈਂ ਵੀ ਰਾਤ ਤੱਕ ਪ੍ਰਿੰਟਰ ਚੱਲੂਗਾ ਬਾਕੀ ਵੇਖਨੇ ਆ ਕਿੰਨੇ ਵਜੇ ਤੱਕ ਚੱਲਦਾ ਲਓ ਜੀ ਫਿਲਹਾਲ ਟਾਈਮ ਹੋ ਗਿਆ 8 ਵੱਜ ਗਿਆ ਰਾਤ ਦੇ ਇੱਕ ਹਿਸਾਬ ਦਾ ਰਾਤ ਹੀ ਸਮਝੋ ਕਿਉਂਕਿ ਹਨੇਰਾ ਹੋ ਗਿਆ ਤੇ ਟਾਈਮ ਲੈਪਸ ਵਾਲਾ ਆਈਡੀਆ ਜਿਹੜਾ ਸੀਗਾ ਉਹ ਆਪਾਂ ਹੁਣੇ ਹੀ ਹੱਥੋਂ ਹੱਥ ਕੈਂਸਲ ਕਰਤਾ ਏ ਕੈਂਸਲ ਕਿਉਂ ਕੀਤਾ ਉਹਦੇ ਤਿੰਨ ਰੀਜ਼ਨ ਨਹੀਂ ਗੇ ਕੋਈ ਰੀਜ਼ਨ ਵੀ ਨਹੀਂ ਗਾ ਦੋ ਰੀਜ਼ਨ ਨੇ ਤੇ ਪਹਿਲਾ ਰੀਜ਼ਨ ਤੇ ਆ ਕਿ ਟਾਈਮ ਲੈਪਸ 'ਚ ਟਾਈਮ ਬਹੁਤ ਲੱਗਦਾ ਵੀ ਆਪਣਾ ਕੈਮਰਾ ਆਪਾਂ ਨੂੰ ਇੱਥੇ ਫਿਕਸ ਕਰਨਾ ਪਊਗਾ ਪਰਮਾਨੈਂਟ ਲਾਈਟਨਿੰਗ ਵੇਖਣੀ ਪਊਗੀ ਫੋਕਸ ਕੈਮਰੇ ਦਾ ਵੇਖਣਾ ਪਊ ਕਰੂਗਾ ਯਾਨੀ ਕਿ ਜੇ ਕੋਈ 7 ਘੰਟੇ ਦੀ ਚੀਜ਼ ਹੈ ਤਾਂ ਉਹ 7 ਘੰਟੇ ਆਪਾਂ ਨੂੰ ਇਹਦੇ ਸਿਰਹਾਣੇ ਬਹਿਣਾ ਪਊਗਾ ਫਿਰ ਜਾ ਕੇ ਉਹ ਸਹੀ ਟਾਈਮ ਲੈਪਸ ਬਣਦਾ ਹੈ ਠੀਕ ਹੈ ਇਹ ਹੋ ਗਿਆ ਪਹਿਲਾ ਰੀਜ਼ਨ ਦੂਜਾ ਰੀਜ਼ਨ ਇਹ ਆ ਕਿ ਮੈਂ ਜਦੋਂ ਫਸਟ ਇੱਕ ਟਾਈਮ ਲੈਪਸ ਬਣਾਇਆ ਨਾ ਉਹਤੋਂ ਬਾਅਦ ਉਹਨੂੰ ਮੈਂ ਜਦੋਂ ਪਲੇ ਕੀਤਾ ਤਾਂ ਉਹ ਕੋਈ ਜ਼ਿਆਦਾ ਇੰਨਾ ਸੋਹਣਾ ਨਹੀਂ ਲੱਗਦਾ ਐਵੇਂ ਹੀ ਲੱਗਦਾ ਵੀ ਜਿਵੇਂ ਕੋਈ ਚੀਜ਼ ਹਿੱਲੀ ਜਾਣ ਦਈ ਬਸ ਹਿੱਲੀ ਜਾਣ ਦਈ ਐ ਲੱਗਦਾ ਵੀ ਬਸ ਕੋਈ ਨਾ ਕੋਈ ਚੀਜ਼ ਹਿੱਲਣ ਦਈ ਇਹ ਨਹੀਂ ਲੱਗਦਾ ਪਿਆ ਵੀ ਹਾਂ ਇੱਥੇ ਕੋਈ ਇੱਕ ਚੀਜ਼ ਪ੍ਰਿੰਟ ਹੋ ਰਹੀ ਹੈ ਬਾਕੀ ਮੈਂ ਇੱਕ ਵੀਡੀਓ 'ਚ ਪਾ ਦਾਂਗਾ ਟਾਈਮ ਲੈਪਸ ਤੁਸੀਂ ਚੈੱਕ ਕਰ ਲਓ ਕਿਵੇਂ ਦੇ ਬਣੇ ਆ ਅਤੇ ਇਸ ਕਰਕੇ ਮੈਂ ਫਿਰ ਕੈਂਸਲ ਕਰਤਾ ਅਤੇ ਕੁਛ ਇੱਕ ਆ ਵੀ ਰੀਜ਼ਨ ਹੈ ਤੀਜਾ ਰੀਜ਼ਨ ਆ ਗਿਆ ਉਹ ਇੱਕ ਆ ਵੀ ਰੀਜ਼ਨ ਹੈ ਕਿ ਜਿੱਦਾਂ ਹੁਣ ਦੁਬਾਰੇ ਮੈਂ ਸ਼ੁਰੂ ਕਰਨ ਦਿਆਂ ਵਾਂ ਆ ਕਿਉਂਕਿ ਖਰਾਬ ਹੋ ਗਿਆ ਇੱਕ ਪਾਸੇ ਪੱਟਿਆ ਗਿਆ ਸੀਗਾ ਅਤੇ ਐਵੇਂ ਜੇ ਪੱਟਿਆ ਜਾਵੇ ਤਾਂ ਫਿਰ ਸਾਰਾ ਦੁਬਾਰੇ ਕਰਨਾ ਪਊਗਾ ਉੱਧਰੋਂ ਆਪਾਂ ਨੂੰ ਕੈਮਰਾ ਸ਼ੂਟਿੰਗ ਵਾਸਤੇ ਚਾਹੀਦਾ ਹੁੰਦਾ ਉੱਧਰੋਂ ਟਾਈਮ ਲੈਪਸ 'ਤੇ ਰੱਖਾਂਗੇ ਅਤੇ ਹੱਦ ਵੀਡੀਓ ਬਣਨੀ ਸਾਰੀ 30 ਸੈਕਿੰਡ ਦੀ ਇਸ ਕਰਕੇ ਮੈਂ ਸੋਚਿਆ ਵੀ ਟਾਈਮ ਤਾਂ ਆਪਣੇ ਕੋਲ ਅੱਗੇ ਹੀ ਕੋਈ ਨਹੀਂ ਗਾ ਕਿਉਂਕਿ 3-3 ਚੈਨਲਾਂ 'ਤੇ ਪਾਉਣੀਆਂ ਹੁੰਦੀਆਂ ਵੀਡੀਓ ਟਾਈਮ ਅੱਗੇ ਨਹੀਂ ਹੁੰਦਾ ਇਸ ਕਰਕੇ ਆਈਡੀਆ ਆਪਾਂ ਡ੍ਰੌਪ ਕਰਤਾ ਅਤੇ ਕੋਈ ਹੋਰ ਸੋਚਾਂਗੇ ਫਿਲਹਾਲ ਇੱਕ ਆ ਨਵੀਂ ਚੀਜ਼ ਦੁਬਾਰੇ ਲਾਈ ਮੈਂ ਪ੍ਰਿੰਟ ਕਰਨ ਲਈ ਕਹਿੰਦਾ ਮੈਂ ਬੈੱਡ ਦਾ ਲੈਵਲ ਵਗੈਰਾ ਵੇਖਦਾ ਵਾਂ ਅਤੇ ਵੇਖਦੇ ਹਾਂ ਮੇ ਬੀ ਉਮੀਦ ਆ ਵੀ ਆਹ ਸਹੀ ਪ੍ਰਿੰਟ ਕਰੂਗਾ ਅਤੇ ਉਸ ਤੋਂ ਬਾਅਦ ਫਿਰ ਵੇਖਦੇ ਹਾਂ ਕਿੰਨੇ ਵਜੇ ਤੱਕ ਪ੍ਰਿੰਟ ਕਰਦਾ ਹੈ ਅਤੇ ਆਹ ਫਿਲਹਾਲ ਤੁਸੀਂ ਹਾਲ ਦੇਖ ਲਓ ਉਵੇਂ ਹੀ ਡੱਬੇ ਡੁੱਬੇ ਸਾਰਾ ਖਲਾਰਾ ਪਿਆ ਇੱਥੇ ਵੇਖੋ ਕੀ ਹਾਲ ਹੋਇਆ ਪਿਆ ਅਤੇ ਸਾਰਾ ਕਰਦੇ ਹਾਂ ਸਾਫ਼ ਸਫਾਈ ਜੀ ਅਤੇ ਸਵੇਰੇ ਮੈਂ ਵੀ ਟਰਾਈ ਕਰਾਂਗੇ ਸਵੇਰੇ ਕਰਾਂਗੇ ਸਾਫ਼ ਸਫਾਈ ਕਿਉਂਕਿ ਆਪ 2-3 ਦਿਨ ਤੁਹਾਨੂੰ ਪਤਾ ਐਵੇਂ ਹੀ ਲੰਘਣੇ ਹਨੇਰੀ ਜੀ ਅਤੇ ਵੈਸੇ ਤਾਂ ਮਿੱਟੀ ਘੱਟਾ ਮੈਂ ਸਾਫ਼ ਕੀਤਾ ਹੈ ਪ੍ਰਿੰਟਰ ਤੋਂ ਅਤੇ ਆਪਣੇ ਇਹਦੇ ਤੋਂ ਕੰਪਿਊਟਰ ਤੋਂ ਪਰ ਇੱਧਰਲੀ ਸਾਈਡ ਹਜੇ ਹੈਗਾ ਮਿੱਟੀ ਘੱਟਾ ਹਜੇ ਸਵੇਰੇ ਵੀਡੀਓ ਵੀ ਐਡਿਟ ਕਰਨੀ ਹੈ ਮੇ ਬੀ ਵੇਖਣਾ ਮੈਂ ਹੁਣ ਐਡਿਟ ਕਰਾਂਗਾ ਜਾਂ ਰਾਤ ਨੂੰ ਐਡਿਟ ਕਰਾਂਗਾ 11-12 ਵਜੇ ਅਤੇ ਉਹ ਜਦੋਂ ਵੀ ਮੂਡ ਬਣ ਗਿਆ ਟਾਈਮ ਲੱਗ ਗਿਆ ਆਪਾਂ ਉਦੋਂ ਹੀ ਐਡਿਟ ਕਰ ਲੈਣੀ ਹੈ ਫਿਲਹਾਲ ਮੈਂ ਵੇਖ ਲਾਂ ਕਿ ਸਹੀ ਹੋ ਰਿਹਾ ਹਾਂ ਫਿਲਹਾਲ ਸਟਾਰਟਿੰਗ ਤਾਂ ਸਹੀ ਹੋਈ ਹੈ ਪ੍ਰਿੰਟਿੰਗ ਦੀ ਬਾਕੀ ਪਤਾ ਲੱਗ ਜੂਗਾ ਅਤੇ ਹੁਣੇ ਚਿਰ ਨੂੰ ਨਾਲੇ ਵੀ ਆਪਣਾ ਪ੍ਰਿੰਟ ਹੋ ਜੂਗਾ ਫਿਰ ਵੇਖਾਂਗੇ ਜੇ ਮੇਰਾ ਮੂਡ ਹੋਇਆ ਐਡੀਟਿੰਗ ਕਰਨ ਦਾ ਤਾਂ ਹੁਣੇ ਕਰਾਂਗਾ ਨਹੀਂ ਤਾਂ ਮੈਂ ਸਵੇਰੇ ਉੱਠ ਕੇ ਫਿਰ ਟਾਈਮ ਨਾਲ ਐਡੀਟਿੰਗ ਕਰਾਂਗਾ ਠੀਕ ਹੈ ਜੀ ਅਤੇ ਆਹ ਕਰਦੇ ਹਾਂ ਆਪਾਂ ਫਿਰ ਮਿਲਦਾ ਵਾ ਤੁਹਾਨੂੰ ਮੈਂ ਵੀ ਸੌਣ ਲੱਗਾ ਮਿਲਾਂਗਾ ਜਾਂ ਫਿਰ ਸਿੱਧਾ ਸਵੇਰੇ ਹੀ ਆਪਾਂ ਐਂਡ ਕਰਾਂਗੇ ਆਪਣਾ ਵਲੌਗ ਠੀਕ ਹੈ ਜੀ 2000 years later ਤੇ ਲੋ ਜੀ ਆ ਗਏ ਨੈਕਸਟ ਡੇ
ਰਾਤ 12 ਵਜੇ ਮੈਂ ਪ੍ਰਿੰਟਰ ਬੰਦ ਕੀਤਾ, ਮੇਰੀ ਹਿੰਮਤ ਹੀ ਨਹੀਂ ਪਈ ਕਿ ਫੋਨ ਚੱਕ ਕੇ ਮੈਂ ਵਲੌਗ ਕੰਟੀਨਿਊ ਕਰ ਸਕਾਂ, ਇੰਨੀ ਜ਼ਿਆਦਾ ਨੀਂਦ ਸੀਗੀ। 12 ਵਜੇ ਬਸ ਮੈਂ ਨਾ ਬਟਨ ਹੀ ਬੰਦ ਕੀਤਾ, ਹੋਰ ਕੱਖ ਨਹੀਂ ਕੀਤਾ। ਵੇਖੋ ਉਹ ਜਿਹੜੀ ਚੀਜ਼ ਪ੍ਰਿੰਟ ਹੋਣੀ ਸੀ ਉਹ ਉਵੇਂ ਉੱਤੇ ਪਈ ਹੈ, ਬਸ ਮੈਂ ਬਟਨ ਬੰਦ ਕੀਤਾ ਅਤੇ ਡਿੱਗ ਪਿਆ ਬਸ। ਠੀਕ ਹੈ, ਹੁਣ ਉੱਠਿਆ ਮੈਂ ਜਾ ਕੇ, ਫਿਰ ਮੈਨੂੰ ਚੇਤਾ ਆਇਆ ਵੀ ਵਲੌਗ ਵੀ ਕੰਟੀਨਿਊ ਕਰਨਾ, ਉਹਨੂੰ ਵੀ ਐਂਡ ਕਰਨਾ। ਅਤੇ ਬਸ ਆਹ ਪ੍ਰਿੰਟ ਹੋ ਚੁੱਕਿਆ, ਜਿਹੜਾ ਆਪਣਾ ਕੰਪਿਊਟਰ ਕਰਾਇਆ ਇਹਦਾ ਮੇਨ ਪਾਰਟ ਸੀਗਾ ਪੰਪ ਵਾਲਾ, ਇਹ ਹੁਣ ਵਿਹਨੇ ਹਾਂ ਚਲਾ ਕੇ, ਇਹਨੂੰ ਅਸੈਂਬਲ ਕਰਾਂਗਾ ਮੈਂ ਸਾਰਾ, ਇਹਦੀ ਅੱਡ ਵੀਡੀਓ ਆਊਗੀ, ਇਹਨੂੰ ਅਸੈਂਬਲ ਕਰਾਂਗਾ, ਫਿਰ ਵਿਹਨੇ ਹਾਂ ਕਿ ਜਿਹੜੀ ਚੀਜ਼ ਲਈ ਆਪਾਂ ਯੂਜ਼ ਕਰਨਾ ਉਹਦੇ 'ਚ ਕਾਮਯਾਬ ਹੈ ਕਿ ਨਹੀਂ। ਅੱਜ ਮੈਂ ਵੀ ਟਰਾਈ ਕਰਾਂਗਾ, ਜੇ ਕੋਈ ਕੰਮ ਨਾ ਪਿਆ ਨਾ ਤਾਂ ਆਪਾਂ ਇਹਨੂੰ ਅਸੈਂਬਲ ਹੀ ਕਰਾਂਗੇ, ਨਾਲੇ ਅੱਜ ਕਰਾਂਗੇ ਕੰਪਿਊਟਰ ਕਰਾਇਆ ਅਸੈਂਬਲ। ਠੀਕ ਹੈ ਜੀ, ਅਤੇ ਫਿਲਹਾਲ ਆਹ ਵਲੌਗ ਇੱਥੋਂ ਤੱਕ ਹੀ ਸੀਗਾ, ਅਤੇ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ। ਜਿਹੜੇ ਵੀਰ ਚੈਨਲ ਦੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ, ਆਉਣ ਵਾਲੇ ਟਾਈਮ 'ਚ ਆਪਣੇ ਹੋਰ ਵਲੌਗ ਆਉਂਦੇ ਰਹਿਣਗੇ। ਠੀਕ ਹੈ ਜੀ, ਫਿਲਹਾਲ ਜਸਟ ਮੈਂ ਇਹਨੂੰ ਬੰਦ ਕਰਦਾ ਅਤੇ ਨੈਕਸਟ ਵਲੌਗ ਸ਼ੁਰੂ ਕਰਦਾ।